आ गए मुड़े आए सारे फ्रेश हो गए। मेरे स्पेशली छोटे छोटे बच्चे आए हैं, बहुत बहुत थैंक यू, बहुत शुक्रिया उन्होंने आने का।
ਨਾ ਟਾਈਮ ਜਿਵੇਂ ਹੁੰਦਾ ਫੁਕੜਾ ਏ ਘਰ ਦੀ ਸਕੂਲਾ ਟੈਟੂ ਗੁੱਟ ਸਨ ਦਾ ਤੇ ਮੁੰਡਾ ਹੱਟ ਤੋਂ ਪਹਿਲਾਂ ਦਿਲ ਜਿਉਂਦਾ ਮੇਰੇ ਵੱਲ ਤੁਰੇ ਉਹ ਸਲੋਲੀ ਦਿਲ ਮੇਰਾ ਬੀਟ ਕਰੇ ਹੌਲੀ ਨਜ਼ਰ ਚੁੱਕ ਕੇ ਜਦੋਂ ਬੋਲੀ ਸੁਪਨਾ ਤੇ ਅੱਖ ਦੀ ਮੈਂ ਖੋਲੀ ਸੋਨੀ
tough and wanna hate this, I'll always show up. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got
I know.
Yeah.
ਬਟ ਜੀ ਫਿਲਮਾਂ ਤੋਂ ਪਹਿਲਾਂ ਸੀ 2002 ਚ ਮੈਂ ਸ਼ੁਰੂ ਕੀਤਾ ਸੀ ਮੇਰੀ ਐਲਬਮ ਆਈ ਸੀ ਜਦੋਂ ਮੈਂ 18 ਸਾਲਾਂ ਦਾ ਸੀ 6 ਸਾਲ ਦਾ ਕਰੀ ਚੱਲੀ ਜਾਂਦੀ 6 ਸਾਲ ਦੀ ਸੋ 18 ਸਾਲ ਦਾ ਸੀ ਜਦੋਂ ਮੇਰੀ ਫਸਟ ਐਲਬਮ ਆਈ ਮਿਸ਼ਨ ਸਾਲ ਹੌਲੀ ਹੌਲੀ ਗੱਲ ਬਾਤ ਸਟਾਰਟ ਹੋਈ ਜਿਹੜਾ ਪਹਿਲਾ ਗਾਣਾ ਵੱਧ ਹਿੱਟ ਹੋਇਆ ਜਿਹਦੇ ਕਰਕੇ ਥੋੜ੍ਹੀ ਬਹੁਤ ਪਛਾਣ ਬਣ ਕੇ ਸਟਾਰਟ ਹੋਈ ਫਿਲਮਾਂ ਤੋਂ ਪਹਿਲਾਂ ਵਾਲੇ ਜਿਹੜੇ ਫੈਨ ਹੈ ਉਹ ਤਾਂ ਜਾਣਦੇ ਆ ਜਿਹੜੇ ਫਿਲਮਾਂ ਤੋਂ ਬਾਅਦ ਵਾਲੇ ਫੈਨ ਮੇਰੇ ਲਈ ਗਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਗਾਣੇ ਤੋਂ ਮੈਨੂੰ ਪਹਿਲਾਂ ਪਛਾਣ ਹੋਇਆ ਸੀ ਮੀਆਂ ਦਾ ਪੱਗਾਂ ਪੋਚਵੀਆਂ ਵਾਲੇ ਕਿੰਨੀ ਸਾਲ ਹੋ ਗਏ ਇਸ ਗਾਣੇ ਨੂੰ ਅੱਜ ਦੇ ਜਵਾਕ ਗੱਲਾਂ ਕਰਦੇ ਮੀਆਂ ਦਾ ਪੱਗਾਂ ਪੋਚਵੀਆਂ ਵਾਲੇ ਪੂਰੇ ਹੀ ਬਚ ਕੇ ਨੀ ਰੰਗ ਲੈ ਦੁਪੱਟੇ ਵਾਲੀ ਮੀਆਂ ਦਾ ਪੱਗਾਂ ਪੋਚਵੀਆਂ ਵਾਲੇ ਬਚ ਕੇ ਨੀ ਰੰਗ ਲੈ ਦੁਪੱਟੇ ਵਾਲੀ ਪੱਗਾਂ ਪੋਚਵੀਆਂ ਵਾਲੇ ਪੋਚਵੀਆਂ ਵਾਲੇ ਅੱਜ ਕੇ ਨੀ ਰੰਗਲੇ ਦਿਵਾਲੀਏ
ਜਿਹਨਾਂ ਨੇ ਭੰਗੜਾ ਨਹੀਂ ਪਾਇਆ ਪਾ ਲਿਓ ਸੀਟ ਤੇ ਬੈਠੇ ਨਾ ਰਹੋ ਕੋਨੇ ਚ ਬੈਠਾ ਤੁਸੀਂ ਪੰਜਾਬੀ ਨੂੰ ਪੰਜਾਬ ਚੋਂ ਬਾਹਰ ਤਾਂ ਲਿਆ ਸਕਦੇ ਆ ਪਰ ਪੰਜਾਬ ਜਿਹੜਾ ਉਹ ਤੁਹਾਡੇ ਦਿਲ ਚੋਂ ਨਹੀਂ ਜਾ ਸਕਦਾ ਕਿਉਂਕਿ ਮਿੱਟੀ ਪੰਜਾਬ ਦੀ ਹੈ ਇਹ ਮਿੱਟੀ ਪੰਜਾਬ ਦੀ ਹੈ ਅੱਜ ਦੱਸੋ ਮੈਨੂੰ ਪੰਜਾਬ ਨਾਲੋਂ ਘੱਟ ਮਾਹੌਲ ਬਣਿਆ ਇੱਥੇ ਇਹ ਤੁਹਾਡੇ ਲਈ ਚਾਹੇ ਕੋਈ ਸਟੂਡੈਂਟਸ ਆਏ ਹੋਏ ਨੇ ਮਿਹਨਤ ਕਰ ਰਹੇ ਆ ਚਾਹੇ ਤੋਂ ਪੁਰਾਣੀਆਂ ਫੈਮਿਲੀਜ਼ ਲਈਆਂ ਹੋਈਆਂ ਜਿਹਨਾਂ ਨੇ ਮਿਹਨਤ ਕੀਤੀ ਹੈ
ਸਾਡਾ ਬੀਸੀ ਸਟੇਡੀਅਮ ਸ਼ੋਅ ਸੀ ਉੱਥੋਂ 2 ਕਿਲੋਮੀਟਰ ਸਿਰਫ 2 ਕਿਲੋਮੀਟਰ ਸੀ ਜਿੱਥੇ ਕਾਮਾ ਦਾਨਾ ਬਾਬੂ ਦਾ ਜਹਾਜ਼ ਉਤਰਿਆ ਸੀ ਜਿੱਥੇ ਸਾਡੇ ਬੰਦੇ ਨੂੰ ਉਤਰ ਨਹੀਂ ਸੀ ਦਿੱਤਾ ਗਿਆ ਉੱਥੇ 55,000 ਦਾ ਇਕੱਠ ਕਰਕੇ ਖੜੇ ਸੀ ਪੰਜਾਬੀ ਅੱਜ ਸਟੇਡੀਅਮ ਸੋਲਡ ਆਊਟ ਹੈ ਇਹ ਪੰਜਾਬੀਆਂ ਕਰਕੇ ਇਕੱਲੇ ਇਕੱਲੇ ਪੰਜਾਬੀ ਲਈ ਜਿਹੜਾ ਬੰਦਾ ਮਿਹਨਤ ਕਰਦਾ ਚਾਹੇ ਕਿੱਥੋਂ ਵੀ ਆਇਆ ਅਤੇ ਉਹਦੇ ਲਈ ਸਪੈਸ਼ਲੀ ਇਸ ਕਰਕੇ ਮੈਂ ਹੂੰ ਪੰਜਾਬ ਇਕੱਲਾ ਮੈਂ ਨਹੀਂ ਪੰਜਾਬ ਪੰਜਾਬ ਤੁਹਾਡੇ ਸਾਰਿਆਂ ਨਾਲ ਮੈਂ ਹੂੰ ਪੰਜਾਬ ਮੈਂ ਹੂੰ ਪੰਜਾਬ